मेरी तरफों सारयां नूं नमस्कार, गुड मॉर्निंग ते सत श्री अकाल। ये वीडियो पंजाबी भाषा च है ते इहदा टाइटल है कि विजिटर वीजे दी रिफ्यूजल तों किवें बचा जा सके। देखो भावें कि 2022 विच बहुत सारे लोगों ने भारत तों विजिटर वीजा लगाउण दी कोशिश कीती पर उन्हां नूं विजिटर वीजे नहीं दिते गए। उदे कुछ मेन कारण तो यह सी कि उदे च आर्टिफिशियल इंटेलीजेंस सिस्टम वरत्या जा रहा सी ते वो बाद कोर्ट ने उन्हूं बंद करा दिता। जेकर तुहाडा किते विजिटर वीज़ा पहला रद्द हो गया सी तुसी दुबारा अप्लाई कर सकते जी ते मैं तुहानूं उदे च कुछ कारण दसूंगा जिदे तो तुसी आप दे रिफ्यूजल नूं बचा सकोगे। इहदे च देखो जे तां तुहानूं किसी ने स्पोंसरशिप दित्ती है किसी विआह शादी ते फैमिली यूनिफिकेशन वास्ते, यह वीडियो उन्हां वास्ते नहीं है, बाकियां वास्ते है। देखो जे होर कोई कारण दिते जिवें किसी दा इत्थे कोई कनेडियन नागरिक है या कोई परमानेंट रेजिडेंट है तां उह तुहानूं इन कोई फंक्शन कर रहा है, उहदी कोई लड़के लड़की दी शादी है, उह नवें घर च मूव हो रहा, कोई उहदी 25वीं या 50वीं मैरिज एनिवर्सरी है तां ठीक है। पर जे बाकी कारण बाकी किसी भी तरह की तुहाडे कोल स्पोंसरशिप है तां तुहानूं हेठ इह जिहड़ी गल्लां मैं तुहानूं दस्सण जा रहा वो तुसीं ध्यान च मन लो। तुहाडे कोल घट्टो घट भी 10 लाख रुपए बैंक च होना लाजमी है। ये 10 लाख रुपए मैं कित्थों कढ़िया है, मैं जे तुहाडी 15 दिन दा खर्चा कढ़ा जिवें $2 लाख की तो टिकट ही है, फिर 10,000 रुपए की तुहाडी टैक्सी है जिहड़ी तुहानूं घरों दिल्ली लैके आऊगी तो वापस एयरपोर्ट तो घरे लैके जाऊगी, फिर तुसी आ रहे जे तो इत्थे 300 रुपया कप कॉफी का या चाह का, एक टाइम का खाना 1,000 रुपए लगता है। जे तुसी एक होटल दे विच या मोटल दे विच रहना है तो $100 पर 24 आवर उहदा खर्चा है, प्लस तुसी आपका बीमा करवाना हुंदा है। उस तो अलावा तुसी आपका कोई शॉपिंग वगैरह करनी हुंदी है कि 10 लाख रुपया ये किसी नूं देना नहीं है, ये तुहाडा पैसा तुहाडे कोल रहना पर कनेडा की सरकार नूं दिखाउणा पैना है कि भी मेरे कोल जेब पैसे हैगे आ खर्चन वास्ते। देखो जिहड़े वीजा अफसर कनेडा दे ने वो इत्थे जम्मे ने, इत्थे पढ़े लिखे ने, उन्हां नूं हर स्थिति का पता है। कनेडा दे विचकार गैस्ट आउण जाण दा रवाज नहीं है पर क्योंकि असीं पुराने कल्चर नूं बिलोंग करदे हां ते इंडिया तो असीं आपदे जद कनेडा आउंदे हां तां आपां पैसे नूं बचाउण दे वास्ते कोशिश हुंदी है कि आपां उहनां दे कोल रहि सकीए ते आपां दा कम हो सके। सो मैं तुहानूं कुछ कारण दसूंगा जिहड़े तुसीं स्टेटमेंट ऑफ परपज दिखाउणे हुंदे आ। जे तुसीं हसबैंड वाइफ इकट्ठे केस लगाओगे एक्सैप्ट फैमिली यूनिफिकेशन तुहानूं वीज़ा नहीं मिलना। जे घर वाले का वीज़ा ला रहे जे तो घर वाले पिछे दिख शो करो कि घर वाले पिछे रह गई है, जे घर वाली आ रही है तो घर वाला शो करे भी वह पिछे रह गया, तो जे माँ आ गई है तो जे तो बच्चा 5 साल का है तो वह नाल अप्लाई कर सकता, वह वीज़ा आसानी नाल लग जाएगा। पर जे 5 साल तो वध दा है बच्चा है तो उन्हूं नाल वीज़ा नहीं मिलना तो सगों तुसीं आपकी एप्लीकेशन भी रद्द करा लोगे। सो तुसीं आपदी स्टेटमेंट ऑफ परपज विच मैं तुहानूं 15 कारण दसूंगा, तुसीं इन्हां चों एक या एक तो वध कारण उहदे च लिख सकदे जी तां कि तुहाडी विजिटर वीजे की एप्लीकेशन सही लग सके। एक भारत तो जे तुसीं विजिटर वीज़ा लाउणा है अजकल ऑनलाइन है, एक तुसीं पेपर पेंसिल नहीं हैगा, सिर्फ 10,000 रुपए की फीस है। जे तां तुहानूं कोई लोकल उत्थे एजेंट ला के दिंदा ठीक है, नहीं तो असी कनेडा दे लोगों ने भारत में एक ऑफिस खोल के पटियाले दिता है, तुसी चाहे ऑनलाइन उन्होंने सारे डाकूमेंट भेज दो, वो तुहाडा ऑनलाइन ही एप्लीकेशन ला देंगे।
ਤੇ ਜਿਹੜੀ ਐਪਲੀਕੇਸ਼ਨ ਲੱਗੂਗੀ ਸਬਮਿਟ ਕਰਨ ਤੋਂ ਪਹਿਲਾਂ ਤੁਹਾਨੂੰ ਭੇਜੀ ਜਾਊਗੀ, ਤੁਸੀਂ ਪੜ੍ਹ ਲਓ ਧਿਆਨ ਦੇ ਨਾਲ, ਫਿਰ ਤੁਸੀਂ ਉਹਨੂੰ ਸਾਈਨ ਕਰਕੇ ਭੇਜੋ ਤੇ ਤੁਹਾਡੀ ਆਨਲਾਈਨ ਐਪਲੀਕੇਸ਼ਨ ਲਾ ਦਿੱਤੀ ਜਾਏਗੀ। ਇੱਕ ਗੱਲ ਬਿਲਕੁਲ ਧਿਆਨ 'ਚ ਰੱਖੋ ਕਿ ਆਪਦੀ ਐਪਲੀਕੇਸ਼ਨ 'ਚ ਕਦੀ ਵੀ ਆਪਦੀ ਵਾਈਫ ਨੂੰ ਹਾਊਸ ਵਾਈਫ ਨਾ ਲਿਖੋ, ਬਿਲਕੁਲ ਨਾ ਲਿਖੋ, ਇਹਨਾਂ ਤੁਹਾਡਾ ਨੁਕਸਾਨ ਹੋਣ ਵਾਲਾ ਹੈ। ਤੁਸੀਂ ਉਹਨੂੰ ਚਾਹੇ ਉਹ ਬੱਚੇ ਸੰਭਾਲ ਰਹੀ ਹੈ, ਚਾਹੇ ਉਹ ਖੇਤੀਬਾੜੀ ਹੈਲਪ ਕਰ ਰਹੀ ਹੈ, ਚਾਹੇ ਕੁਕਿੰਗ ਦਾ ਕੰਮ ਕਰ ਰਹੀ ਹੈ, ਰਾਈਟ ਸਮਥਿੰਗ ਦੇਅਰ। ਇੱਕ ਚੰਗੇ ਕੰਸਲਟੈਂਟ ਦੀ ਇਹੀ ਡਿਊਟੀ ਬਣਦੀ ਹੈ, ਉਹ ਪੈਸੇ ਤੁਹਾਡੇ ਕੋਲ ਇਸੇ ਕੰਮ ਦੇ ਲੈ ਰਿਹਾ ਕਿ ਜੇਕਰ ਤੁਸੀਂ ਕੈਨੇਡਾ ਵਿੱਚ ਪਹੁੰਚ ਕੇ, ਦੇਖੋ ਕੈਨੇਡਾ ਇੱਕ ਸਵਰਗ ਹੈ, ਜੇ ਤੁਸੀਂ ਇੱਕ ਵਾਰ ਕੈਨੇਡਾ ਦੇਖ ਲਿਆ ਤੁਸੀਂ ਵਾਪਸ ਜਾਣ ਵਾਲੇ ਤਾਂ ਹੈ ਨਹੀਂ, ਅੰਟਿਲ ਅਨਲੈਸ ਕਿ ਤੁਹਾਡੀ ਗੌਰਮੈਂਟ ਜੋਬ ਨਾ ਹੋਵੇ। ਸੋ ਉਹ ਤੁਹਾਡਾ ਵਰਕ ਪਰਮਿਟ ਤਾਂ ਹੀ ਕਨਵਰਟ ਹੋ ਸਕੇਗੀ ਜੇ ਤੁਹਾਡੀ ਪਹਿਲਾਂ ਲਾਈ ਗਈ ਐਪਲੀਕੇਸ਼ਨ ਦੇ ਵਿੱਚ ਸਹੀ ਫਾਰਮ ਭਰਿਆ ਜਾਊਗਾ। ਇਹਦੇ 'ਚ ਸਭ ਤੋਂ ਪਹਿਲਾਂ ਕਾਰਨ ਕੀ ਹੁੰਦਾ ਹੈ ਕਿ ਲੈਫਟ ਫੈਮਿਲੀ ਮੈਂਬਰ ਬੈਕ ਹੋਮ। ਜਿਵੇਂ ਮੈਂ ਤੁਹਾਨੂੰ ਸਮਝਾਇਆ ਵੀ ਜੇ ਘਰ ਵਾਲੇ ਨੇ ਐਪਲੀਕੇਸ਼ਨ ਲਾਉਣੀ ਹੈ ਤਾਂ ਘਰ ਵਾਲੀ ਉੱਥੇ ਰਹਿਣ ਦਿਓ, ਜੇ ਘਰ ਵਾਲੇ ਨੇ ਲਾਉਣੀ ਹੈ ਤਾਂ ਘਰ ਵਾਲਾ ਉੱਥੇ ਰਹਿਣ ਦਿਓ, ਵੀਜ਼ੇ ਅਲੱਗ ਅਲੱਗ ਲਗਵਾ ਲਓ, ਜੇ ਟਰੈਵਲ ਕਰਨਾ ਹੋਇਆ ਇਕੱਠੇ ਟਰੈਵਲ ਕਰ ਲਿਆ ਜੇ, ਠੀਕ ਹੈ। ਫਿਰ ਕੀ ਆ, ਓਲਡ ਪੇਰੈਂਟਸ ਲੈਫਟ ਹੋਮ, ਵੀ ਤੁਸੀਂ ਉਹਦੇ ਇਹ ਵੀ ਕਾਰਨ ਦੇ ਸਕਦੇ ਜੇ ਕਿ ਸਾਡੇ ਮਾਂ ਬਾਪ ਜਿਹੜੇ ਵਧੇਰੀ ਉਮਰ ਦੇ ਨੇ ਉਹ ਪਿੱਛੇ ਨੇ ਅਤੇ ਮੇਰੀ ਡਿਊਟੀ ਬਣਦੀ ਹੈ ਕਿ ਮੈਂ ਉਹਨਾਂ ਦੀ ਦੇਖਭਾਲ ਕਰਾਂ ਅਤੇ ਇਸ ਕਰਕੇ ਮੈਂ ਵਾਪਸ ਜ਼ਰੂਰ ਜਾਊਂਗਾ। ਜਿਹੜੇ ਲੋਕ ਸਰਕਾਰੀ ਨੌਕਰੀ ਕਰਦੇ ਨੇ ਉਹ ਬਕਾਇਦਾ ਲਿਖਣ ਕਿ ਆਈ ਐਮ ਗੌਰਮੈਂਟ ਇੰਪਲਾਈ, ਮੈਨੂੰ ਉਹਦੇ ਛੁੱਟੀ ਦਾ ਪਰੂਫ ਕਰਨ ਕਿ ਉਹਨਾਂ ਨੂੰ ਗੌਰਮੈਂਟ ਦੀ ਤਰਫੋਂ ਪਰਮਿਸ਼ਨ ਦਿੱਤੀ ਗਈ ਹੈ ਬਾਹਰ ਜਾਣ ਵਾਸਤੇ ਇੰਨੇ ਦਿਨ ਲਈ, ਅਤੇ ਮੈਂ ਜਦੋਂ ਮੇਰੀ ਉੱਥੇ ਕੈਨੇਡਾ ਵਿਜ਼ਿਟ ਕਰਨ ਤੋਂ ਬਾਅਦ ਮੈਂ ਵਾਪਸ ਆਪਦੀ ਨੌਕਰੀ ਜੁਆਇਨ ਕਰੂੰਗਾ। ਇਹ ਕੰਪਨੀਆਂ ਵਾਸਤੇ ਵੀ ਹੈ, ਇਹ ਪ੍ਰਾਈਵੇਟ ਇੰਪਲੋਇਰ ਦੇ ਵਾਸਤੇ ਹੀ ਹੈ, ਇਸ ਤਿੰਨਾਂ ਕੈਟਾਗਰੀਆਂ ਦੇ ਲੋਕਾਂ ਵਾਸਤੇ ਹੈ। ਜੇ ਤੁਹਾਡੀ ਪ੍ਰੋਪਰਟੀ ਹੈ ਪਿੱਛੇ, ਦੇਖੋ ਮੋਸਟਲੀ ਜਿਹੜੇ ਵੀ ਵਿਜ਼ਟਰ ਵੀਜ਼ੇ 'ਤੇ ਆਉਂਦੇ ਨੇ, ਪੇਰੈਂਟਸ ਆਉਂਦੇ ਨੇ, ਅਡਲਟਸ ਹੁੰਦੇ ਨੇ, ਉਹਨਾਂ ਦੇ ਨਾਂ ਦੇ ਉੱਤੇ ਪ੍ਰੋਪਰਟੀ ਡੈਫੀਨੇਟਲੀ ਹੁੰਦੀ ਹੈ। ਔਰ ਤੁਸੀਂ ਜੇ ਤੁਹਾਡੇ ਕੋਲ ਇੱਕ ਘਰ ਹੈ ਜਾਂ ਇੱਕ ਤੋਂ ਵੱਧ ਘਰ ਹੈ, ਮੈਨੂੰ ਪਤਾ ਵੀ ਜਿਹੜੇ ਸਰਕਾਰੀ ਅਫਸਰ ਨੇ ਸਾਰੇ ਸ਼ਹਿਰਾਂ 'ਚ ਰਹਿ ਰਹੇ ਨੇ ਅਤੇ ਪਿੰਡ ਵੀ ਉਹਨਾਂ ਦਾ ਮਕਾਨ ਹੈਗਾ, ਤੁਸੀਂ ਬਕਾਇਦਾ ਉਹਨੂੰ ਸ਼ੋ ਕਰ ਸਕਦੇ ਜੇ ਕਿ ਮੇਰੇ ਕੋਲ ਇੱਕ ਤੋਂ ਵੱਧ ਮਕਾਨ ਵੀ ਨੇ। ਜੇ ਤੁਸੀਂ ਸਟੱਡੀ ਵੀਜ਼ੇ 'ਤੇ ਆ ਰਹੇ ਜੇ ਤਾਂ ਤੁਸੀਂ ਉਹਦੇ ਵੈਲ ਡਿਫਾਈਨਡ ਪਲਾਨ ਸ਼ੋ ਕਰੋ ਕਿ ਵੀ ਮੇਰੇ ਕੈਨੇਡਾ ਵਿੱਚ ਸਟੱਡੀ ਕੰਪਲੀਟ ਹੋਣ ਤੋਂ ਬਾਅਦ ਮੈਂ ਵਾਪਸ ਭਾਰਤ ਵਿੱਚ ਆਪਣੇ ਆਪ ਨੂੰ ਸੈਟਲ ਕਿਵੇਂ ਕਰੂੰਗਾ। ਫੰਡਿੰਗ, ਵੀ ਜਿਹੜਾ ਤੁਸੀਂ ਪੈਸੇ ਨੇ, ਜਿਵੇਂ ਵਿਜ਼ਟਰ ਵੀਜ਼ੇ ਲਈ ਮੈਂ ਤੁਹਾਨੂੰ ਦੱਸਿਆ ਵੀ ਤੁਹਾਡੇ ਕੋਲ ਸੇਵਿੰਗ 'ਚ ਹੋਣਾ ਚਾਹੀਦਾ, ਪ੍ਰੋਵੀਡੈਂਟ ਫੰਡ ਅਕਾਊਂਟ ਨਹੀਂ ਮੰਨਿਆ ਜਾਂਦਾ, ਈਵਨ FDR ਵੀ ਨਹੀਂ। ਅਸੀਂ ਐਪਲੀਕੇਸ਼ਨਾਂ ਲਾ ਕੇ ਦੇਖ ਲਈਆਂ, FDR ਵੀ ਵੀਜ਼ਾ ਅਫਸਰ ਇਸਨੂੰ ਘੱਟ ਪ੍ਰਹਿਲਤਾ ਦਿੰਦੇ ਨੇ, ਉਹ ਸਰਪਲਸ ਮਨੀ ਦੇਖਦੇ ਨੇ ਵੀ ਸਰਪਲਸ ਪੈਸਾ ਕਿਹਦੇ ਕੋਲ ਪਿਆ। ਜੇ FDR ਦੇ ਉੱਤੇ ਤੁਸੀਂ ਲੋਨ ਲਿਆ ਹੋਇਆ ਫਿਰ ਵੀ ਉਹ ਨਹੀਂ ਗਿਣੀ ਜਾਏਗੀ ਤੁਹਾਡੇ ਇਸ ਦੇ ਵਿਚਕਾਰ। ਜਿਹੜੇ ਬਿਜ਼ਨਸਮੈਨ ਨੇ ਉਹ ਸ਼ੋਅ ਕਰ ਸਕਦੇ ਨੇ ਕਿ ਮੈਂ ਵਾਪਸ ਆ ਕੇ ਆਪਦਾ ਬਿਜ਼ਨਸ ਜਿਹੜਾ ਉਹ ਮੈਨੇਜ ਕਰੂੰਗਾ। ਅਤੇ ਜੇ ਕੋਈ ਲੇਡੀ ਆ ਰਹੀ ਹੈ ਤਾਂ ਉਹ ਲਿਖ ਸਕਦੀ ਹੈ ਕਿ ਸਟੱਡੀ ਖਤਮ ਹੋਣ ਤੋਂ ਬਾਅਦ ਜਾਂ ਕੈਨੇਡਾ 'ਚ ਵਿਜ਼ਿਟ ਕਰਨ ਤੋਂ ਬਾਅਦ ਉਹ ਵਾਪਸ ਆਪਦੇ ਇੰਡੀਆ 'ਚ ਰਹਿ ਰਹੇ ਹਸਬੈਂਡ ਨੂੰ ਜੁਆਇਨ ਕਰੇਗੀ ਤਾਂ ਕਿ ਉਹ ਉਹਦੇ ਕੰਮ ਕਾਰ 'ਚ ਹੈਲਪ ਕਰ ਸਕੇ। ਜੇ ਤੁਹਾਡੇ ਕੋਲ ਲੈਂਡਡ ਪ੍ਰੋਪਰਟੀ ਹੈ ਬੈਕ ਹੋਮ, ਭਾਰਤ ਵਿੱਚ ਤੁਹਾਡੇ ਕੋਲ ਜ਼ਮੀਨ ਜਾਇਦਾਦ ਹੈ, ਤਾਂ ਤੁਸੀਂ ਉਹਦੇ ਸ਼ੋਅ ਕਰੋ, ਪਟਵਾਰੀ ਕੋਲੋਂ ਉਹਦੀ ਫਰਦ ਲੈ ਕੇ ਨਾਲ ਅਟੈਚ ਕਰ ਸਕਦੇ ਜੇ। ਜੇ ਤੁਹਾਨੂੰ ਉੱਥੋਂ ਇਨਕਮ ਆ ਰਹੀ ਹੈ ਤੁਸੀਂ ਉਹ ਸ਼ੋਅ ਕਰ ਸਕਦੇ ਜੀ। ਮੈਰਿਜ ਸਰਟੀਫਿਕੇਟ, ਦੇਖੋ ਤੁਸੀਂ ਸਿੰਪਲੀ ਜੇ ਕਹੋਗੇ ਕਿ ਅਸੀਂ ਹਸਬੈਂਡ ਵਾਈਫ ਕੈਨੇਡਾ ਘੁੰਮਣ ਜਾ ਰਹੇ ਹਾਂ ਅਤੇ ਬਈ ਮੇਰੀ ਵਾਈਫ ਇੱਥੇ ਆ, ਉਹ ਗੱਲ ਨਹੀਂ ਮੰਨੇਗੀ, ਪਰ ਮੈਰਿਜ ਸਰਟੀਫਿਕੇਟ ਉਹ ਪਰੂਫ ਹੋਣਾ ਚਾਹੀਦਾ ਕਿ ਜਿਹੜੀ ਪਿੱਛੇ ਤੁਸੀਂ ਲੇਡੀ ਨੂੰ ਛੱਡ ਕੇ ਆ ਰਹੇ ਜੋ ਤੁਹਾਡੀ ਵਾਈਫ ਹੀ ਹੈ, ਹੋਰ ਕੋਈ ਨਹੀਂ ਹੈ। ਜੇ ਤੁਹਾਡਾ ਕੋਈ ਪਲੋਟ ਹੈ ਉਹਦਾ ਵੇਰਵਾ ਤੁਸੀਂ ਉਹਦੇ ਦੇ ਸਕਦੇ ਜੇ ਕਿ ਇਹ ਮੇਰਾ ਪਲੋਟ ਰੈਜ਼ੀਡੈਂਸ਼ੀਅਲ ਪਲੋਟ ਹੈ ਅਤੇ ਭਾਰਤ ਵਿੱਚ ਹੈ ਅਤੇ ਇਹ ਮੇਰੀ ਪ੍ਰੋਪਰਟੀ ਹੈ। ਫੈਮਿਲੀ ਟਾਈਸ ਤੁਸੀਂ ਸ਼ੋ ਕਰ ਸਕਦੇ ਜੇ ਕਿ ਤੁਹਾਡੇ ਭੈਣ ਭਰਾ ਚਾਚੇ ਤਾਏ ਭੂਆ ਫੁੱਫੜ ਸਾਰੇ ਉੱਥੇ ਨੇ, ਉਹਦੇ ਬਾਰੇ ਜਾਣਕਾਰੀ ਦੇ ਸਕਦੇ ਜੀ। ਜੇ ਕਿਸੇ ਦਾ ਫਾਦਰ ਡਾਕਟਰ ਹੈ ਤਾਂ ਉਹ ਸ਼ੋਅ ਕਰ ਸਕਦਾ ਹੈ ਕਿ ਉਹਦਾ ਫਾਦਰ ਡਾਕਟਰ ਹੈ ਅਤੇ ਉੱਥੇ ਪ੍ਰੈਕਟਿਸ ਕਰ ਰਿਹਾ ਅਤੇ ਮੈਂ ਵਾਪਸ ਜਾ ਕੇ ਉਹਦੀ ਹੈਲਪ ਕਰਾਂਗਾ। ਅਤੇ ਇਹ ਕੁਛ ਕਾਰਨ ਸੀਗੇ
ਜਿਨ੍ਹਾਂ ਦਾ ਤੁਸੀਂ ਉਹਦੇ 'ਚ ਵੇਰਵਾ ਦੇ ਸਕਦੇ ਜੀ, ਅਤੇ ਤਾਂ ਕਿ ਤੁਹਾਡਾ ਵਿਜ਼ਟਰ ਵੀਜ਼ਾ ਰਿਫਿਊਜ਼ ਨਾ ਹੋਵੇ। ਵਿਜ਼ਟਰ ਵੀਜ਼ੇ ਦੀ ਕਾਮਯਾਬੀ ਲਈ ਦੋ ਬੜੇ ਇੰਪੋਰਟੈਂਟ ਫੈਕਟਰ ਨੇ, ਇੱਕ ਤੁਹਾਡੇ ਕੋਲ ਪੈਸੇ ਹੈਗੇ ਜਾਂ ਨਹੀਂ ਹੈਗੇ, ਨੰਬਰ ਟੂ ਉਹ ਕਿਹੜੇ ਕਾਰਨ ਨੇ ਜਿਹਦੇ ਕਰਕੇ ਤੁਸੀਂ ਵਾਪਸ ਕੈਨੇਡਾ ਤੋਂ ਭਾਰਤ ਜਾਓਗੇ। ਇਹ ਗੱਲਾਂ ਨੂੰ ਖਾਸ ਧਿਆਨ ਵਿੱਚ ਰੱਖਿਆ ਜਾਵੇ ਤਾਂ ਹੀ ਤੁਹਾਡੀ ਵਿਜ਼ਟਰ ਵੀਜ਼ੇ ਦੀ ਐਪਲੀਕੇਸ਼ਨ ਲੱਗੇਗੀ। ਜਿਹੜਾ ਪਿੱਛੇ ਜੇ ਪ੍ਰੋਬਲਮ ਆਈ ਹੈਗੀ ਆ ਕਿ ਪਿਛਲੇ 4-5 ਮਹੀਨੇ 'ਚ ਬਹੁਤ ਵਿਜ਼ਟਰ ਵੀਜ਼ੇ ਰਿਫਿਊਜ਼ ਹੋਏ ਨੇ, ਉਹ ਆਰਟੀਫਿਸ਼ੀਅਲ ਇੰਟੈਲੀਜੈਂਸ ਕਰਕੇ ਹੋਏ ਨੇ, ਪਰ ਕਿਸੇ ਚੰਗੇ ਪਰਮਾਤਮਾ ਨੇ ਭੇਜੇ ਭਗਤ ਨੇ ਜਾ ਕੇ ਕੋਰਟ ਵਿੱਚ ਕੇਸ ਕਰ ਦਿੱਤਾ ਅਤੇ ਕੋਰਟ ਨੇ ਬਾਅਦ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਸਿਸਟਮ ਨੂੰ ਬੰਦ ਕਰਵਾ ਦਿੱਤਾ। ਹੁਣ ਇਹਦੀ ਔਨਲਾਈਨ ਡਿਜੀਟਲ ਫਾਰਮੈਟ ਵਿੱਚ ਐਪਲੀਕੇਸ਼ਨ ਲੱਗਦੀ ਹੈ ਅਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਦਾ ਜਲਦੀ ਨਿਪਟਾਰਾ ਹੋ ਸਕੇ, ਪਰ 90 ਦਿਨ ਦਾ ਟਾਈਮ ਤੁਸੀਂ ਲੈ ਕੇ ਚੱਲੋ ਪ੍ਰੈਜੈਂਟਲੀ ਸਰਕਮਸਟਾਂਸਿਸ ਦੇ ਵਿਚਕਾਰ ਕਿ ਇਹ ਫਾਈਲ ਇਹ ਜਿਹੜੀ ਐਪਲੀਕੇਸ਼ਨ ਨੂੰ ਪ੍ਰੋਸੈਸ ਹੁੰਦੇ ਆ ਲਗਭਗ 3 ਮਹੀਨੇ ਲੱਗ ਜਾਂਦੇ ਨੇ, ਔਰ ਉਹ ਤੁਸੀਂ ਵੱਧ ਤੋਂ ਵੱਧ ਭਾਰਤ ਵਿੱਚ ਇਹਦੀ ਫੀਸ 10,000 ਰੁਪਏ, ਕਈ ਲੋਕ 20-25 ਲੱਖ ਰੁਪਏ ਵੀ ਲੈਂਦੇ ਨੇ। ਮੈਂ ਇੱਥੇ ਰਹਿੰਦਿਆਂ ਨੂੰ 18 ਸਾਲ ਹੋ ਚੁੱਕੇ ਨੇ, ਨਾ ਇੱਥੇ ਰਿਸ਼ਵਤ ਹੈ, ਨਾ ਸਿਫਾਰਿਸ਼ ਹੈ ਅਤੇ ਨਾ ਕੋਈ ਪੋਲੀਟੀਕਲ ਇਨਫਲੂਐਂਸ ਹੈ। ਹਾਂ, ਐਮਰਜੈਂਸੀ ਕੇਸਿਸ ਵਿਚਕਾਰ ਤੁਹਾਨੂੰ ਪਹਿਲਤਾ ਦਿੱਤੀ ਜਾ ਸਕਦੀ ਹੈ, ਜਿਹੜੇ ਆਰਡਨਰੀ ਕੇਸ ਨੇ ਉਹਨੂੰ ਫਸਟ ਕਮ ਫਸਟ ਸਰਵ ਬੇਸ ਦੇ ਉੱਤੇ ਡੀਲ ਹੋਣਾ ਹੈ। ਤੁਸੀਂ ਆਪਦੀ ਐਪਲੀਕੇਸ਼ਨ ਸਹੀ ਤਰੀਕੇ ਨਾਲ ਲਾਓ ਤਾਂ ਕਿ ਤੁਹਾਨੂੰ ਉਹਦੇ ਕਾਮਯਾਬੀ ਮਿਲ ਸਕੇ। ਮੈਂ ਇੱਥੇ ਤੁਹਾਨੂੰ ਯਾਦ ਕਰਾਉਣਾ ਚਾਹੂੰਗਾ ਕਿ ਜੇ ਤੁਹਾਡੇ ਕੋਲ ਅਮਰੀਕਾ ਦਾ ਵੀਜ਼ਾ ਲੱਗਾ ਹੋਇਆ ਪਹਿਲਾਂ, ਕੈਨੇਡਾ ਦਾ ਵੀਜ਼ਾ ਲੈਣਾ ਬਹੁਤ ਆਸਾਨ ਹੈ, ਔਰ ਜੇ ਅਮੈਰੀਕਾ ਦਾ ਵੀਜ਼ਾ ਤੁਹਾਡਾ ਪਹਿਲਾਂ ਰਿਫਿਊਜ਼ ਹੋ ਜਾਵੇ ਤਾਂ ਤੁਹਾਨੂੰ ਵਾਲਿਆਂ ਨੇ ਵੀਜ਼ਾ ਨਹੀਂ ਦੇਣਾ ਅੰਟਿਲ ਆਨਲੈ ਕੁਛ ਸਪੈਸ਼ਲ ਸਰਕਮਸਟਾਂਸਿਸ ਨਾ ਹੋਣ। ਸੋ ਜੇ ਤੁਸੀਂ ਭਵਿੱਖ ਵਿੱਚ ਕੋਈ ਵੀ ਜਾਣਕਾਰੀ ਫਰੀ ਆਫ ਕੋਸਟ ਸਾਡੇ ਕੋਲ ਲੈਣਾ ਚਾਹੋਗੇ, ਸਾਡਾ ਕੈਨੇਡਾ ਦੇ ਲੋਕਾਂ ਨੇ ਇੱਕ ਉੱਥੇ ਦਫ਼ਤਰ ਬਣਾ ਕੇ ਦਿੱਤਾ ਪਟਿਆਲੇ ਸ਼ਹਿਰ 'ਚ, ਉੱਥੋਂ ਦੇ ਫੋਨ ਨੰਬਰ ਨੇ 9815101148, ਦੂਜਾ ਫੋਨ ਨੰਬਰ ਹੈ 9882-95,000। ਤੁਹਾਡੇ ਨਾਲ ਉੱਥੇ ਕੋਈ ਠੱਗੀ ਨਹੀਂ ਕੀਤੀ ਜਾਊਗੀ, ਤੁਹਾਨੂੰ ਹਰ ਇਨਫੋਰਮੇਸ਼ਨ ਫਰੀ ਆਫ ਕੋਸਟ ਦਿੱਤੀ ਜਾਏਗੀ। ਪਲੀਜ਼ ਸਟੇ ਕਨੈਕਟਡ ਵਿਦ ਅਸ, ਥੈਂਕ ਯੂ ਵੈਰੀ ਮੱਚ।